बिस्मिल्लाहिर्रहमानिर्रहीम। असी दाल दे रहे जी हुण इन्हां नूं। ਇਹ ਜਿਹੜੇ ਵੱਡੇ ਨੇ ਚਾਰ ਇਹਨਾਂ ਨੂੰ ਦਾਲ ਦੇਣੀ ਚਨਿਆਂ ਦੀ ਦਾਲ ਭੇ ਕੇ ਤੇ ਦਾਣਾ ਭੇ ਕੇ ਮੂੰਹ 'ਚ ਪਾਈਦਾ। ਆ ਦੇਖੋ ਕਿਵੇਂ ਖਾ ਰਹੇ ਨੇ। ਮਾਸ਼ਾਅੱਲਾ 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 ਖਾਂਦੇ ਨੇ। ਦੋ ਇਹ ਨੇ ਤੇ ਦੋ ਇਹ ਨੇ ਵੱਡੇ। ਇਹਨਾਂ ਨੂੰ ਦਾਲ ਦੇਣੀ, ਦੋਆਂ ਨੂੰ ਫੀਡ ਕਰਾਣੇ। दाल दे विच ताकत ज़्यादा और दाल वैसे भी अच्छी है। ये बच्चा बहुत जल्दी हेल्दी होता है।